एक भाई पिंड दे विच लंबरदार सीगा, हाले मामले लैंदे हुंदे अगे लंबरदार, जमीना जानी कि हालियां ती संभालदे लोक, क्यों किसी तो भरिया नहीं ती, आंदा कमजोरी ती लोकां च बड़ी, क्यों माड़े मोटे टिब्बे टोले बेचते ती, बाकी जमीना तू पई ती, जिन्हें हाड़ी बेच ली उहदी सौणी नहीं ती बीजदी, ती सौणी बीज गई उहदी हाड़ी नहीं ती बीजदी। उस समय दे विच जिहड़ा लंबरदार सीगा पिंड दा, उहदे कोल जायदाद खुल्ली सी, तो घरों भी जाए चतीगा, वो कहना भी एक दिन उन्हें इकट्ठ कर लिया पिंड दे विच, पीपा बजाता, कहना भाई अपन राय मशवरा करना कोई पिंड दा, भी फलानी जगह पर जमें आप सत्त कह लै जां होर कह लै भी सत्त सुत जिवें इकट्ठ हुंदा है, भी आप जगह पर भी इकट्ठे हो जाओ, चौकीदार हुंदा पीपा बजाउण ते, पीपा बजाउण लग गए, इकट्ठे हो गए भाई, उत्थे मेरे वर्गा कोई खराबी खराबी पा गया बिच दारू पीना, वो कहिंदा भी मैनू दसो की गल है, वो तू मैं लागे करन भी इहनू टालन दे परां, जरा नशेड़ी है, जिवें सियाणे कहिंदे नशे वाला बंदा नशेड़ी बंदा जे कुछ भी जिहड़े वचन करदे उहदा पूर हो जांदा हुंदा, क्यों उहनू होर कासे दा नहीं हुंदा, उहनू आपदे ढिड दा हुंदा, वो कहिंदा मैनू जिहड़ी गल दसोंगे मेरी राय चंगी रहू, डक्या होया उह पूरा, वो कहिंदे भी तैनू दस दिंदे भी कोई लंबरदार ने सद्या राय मशवरा करना, वो कहिंदा भी लंबरदार की कला कर सकदा, आपां भी राय मशवरा कर सकदे हां, वो कहिंदा तू दस दे किवें होना चाहिए, कहिंदा फिर ऐ करो लंबरदार की राय ले लो पहला फिर मेरे को आ जाओ, वो कह के भाई आपदा परां जा के बह गया। लंबरदार कहिंदा भाई सारिआं ते हाला मामले खड़े ने, भी मैं तो तुहानूं तां सद्या भी हाले मामलों का बंदोबस्त करो भाई, किवें भरीए, वो सारी कहिंदे लंबरदार तू ही वाला वाहना जरा हाले भर दे, वो भाई लंबरदार खुश हो गया। उस शराबी नूं जा सुनी ये गल दूर बैठे नूं, उन्हें सोचा कहिंदा परमात्मा सच्चे पातशाह लंबरदार दा अंदरों फुल खिड़ गया, रूह खिड़ गई भी मैनू जमीन संभाउंदे ने मामले ते, भी जे तू मेरा हल कर दे तां मैं मामला भर सकदा, जो पहला मंग के अधिया लैंदा परमात्मा तो वह की कर सकता बेचारा। वो भाई दला परमात्मा ने सोचा भी जरा शराबी ने अपा तो कप के ढिड खातर मंगे, होर कुछ नहीं मंगया, भी लंबरदार की बगदो आँदी है बिचों पैसे की, भी हंकारी है, भी ले आप लंबरदार कि नहीं हो जाने, उन्होंने भाई लंबरदार करता घर ढिल मठ करती, सियाने कहते ने एक तो जामत, एक जामत एक दौलत दौलत, मन कोई केस पै जाए बंदे तो उन्हें उठन दिता, बंद जामत नहीं उठन दी होंगी, जो जामत पै गई भाई लंबरदार तो किधर ही गया हाला मामला भरना, तो उधरों भाई जन उन्हें तो कहनी दी जिन्हें मन के चल जिते भरता थी हाला मामला, भी लंबरदार मामला इकट्ठा कर, कहना मेरे तो आपके घर मामला आना पा मैं कितों इकट्ठा करा, वो जो मुड़े जाते ने वो जोड़े बंदे आए ने मुलाजम मामला भरा खातर, उन्होंने बोलता डक्या हो मेरे वर्गा, कहना उरे उरे, कहना हाँ, कहना किमें आई थी, कहने मामले खातर आई थी, कहना ऐ करो, कहना हाँ, कहना मामला मुमला साढ़े पिंड नहीं भरते, कहना अच्छा, कहना मैनू लै चलो जिते मर्जी काम से ला दौ आपका मामला कट लियो, सारे पिंड का मामला मैं भरूंगा। वो कहते जब तू शराबी खराबी बनना सी तेतों की करा, कहना नहीं लै चलो चंगा मैं, वो एक भाई बच्चे सियाणा बंदा जी, वो कहना यार इनू लै चलते आप उत्थे होर नहीं कितने झाड़ू मार लग जाऊ, लै गए भाई जरा कोई मूहरे बड़ा अफसर ती मामला ला ला वो टाइम के बच्चे मामला भरा वाला, वो कहना जी ऐ करो मैं मामला भर सकना भी तुम मैनू तनखा थको कुछ ना दो मामला भर दो साढ़े पिंड का, मैनू कम तो ला लो जो मर्जी, उन्हें आखे बड़ा लुट आया कम, वो चीज़ उस वक्त मालक देख रहा है भी ये बेचारा भगत बंदा है हुणे पिंड दे मामले खातर नौकर रहने जा रहा है, उन्हें भाई पूरे कड़क के काम ते लाता भी आह काम तैं करना मामला मैं भर तू, चंगा सारसी महीने लंघिया भाई तू मैं लाग के कहूँ कि जो अपना शराबी कितने देखी नहीं, आप शराबी आप देखी नहीं, तो जो थोड़ा घना टाइम लंघा मुलाजमत आनी थी फिर आ गए,
ਕਹਿੰਦੇ ਵੀ ਮਾਮਲਾ ਉਹ ਕਹਿੰਦੇ ਵੀ ਮਾਮਲਾ ਤਾਂ ਅਸੀਂ ਫਿਰ ਭਰਾਂਗੇ ਪਹਿਲਾਂ ਸਾਨੂੰ ਉਹ ਦੱਸ ਜਿਹੜਾ ਤੁਸੀਂ ਸਾਡਾ ਸ਼ਰਾਬੀ ਲੈ ਕੇ ਗਏ ਸੀ ਪਿੰਡ ਦਾ ਕਿੱਥੇ ਹੈ ਉਹ ਕਹਿੰਦਾ ਯਾਰ ਉਹ ਤਾਂ ਐਂ ਕਰਕੇ ਵੀ ਦੇਖ ਲਾ ਉਹਦੇ ਨੌਕਰ ਹੈ ਕਹਿੰਦਾ ਵੀ ਸਾਨੂੰ ਉਹ ਮਿਲਿਆ ਉਹ ਪਛਾਣੇ ਬੰਦੇ ਨੂੰ ਲੈ ਗਏ ਚਾਰ ਨੂੰ ਪਿੰਡ 'ਚੋਂ ਉਹ ਕਹਿੰਦੇ ਵੀ ਤੂੰ ਇੱਥੇ ਕਰਦਾ ਕਹਿੰਦਾ ਮੈਂ ਤੁਹਾਡਾ ਮਾਮਲਾ ਭਰਦਾ ਤੁਸੀਂ ਆਪਦੇ ਜ਼ਮੀਨਾਂ ਵਾਹੀ ਚਲੋ ਬੇਸਾਂ ਸੁੱਕ ਮਾਮਲਾ ਮੈਂ ਭਰੀ ਜਾਂਦਾ ਉਹ ਹੱਥ ਨੇ ਮੰਨ ਕੇ ਚੱਲ ਆਪਦਾ ਖੱਬਾ ਸੱਜਾ ਕਰਦਾ ਤੀ ਵਿਚਾਰਾ ਖਾਣ ਪੀਣ ਵਾਲਾ ਬੰਦਾ ਤੀ ਉਹ ਕਹਿੰਦਾ ਅਫਸਰ ਨੂੰ ਕਹਿੰਦਾ ਜੀ ਇੱਕ ਗੱਲ ਕਹਾਂ ਕਹਿੰਦਾ ਕਹੋ ਕਹਿੰਦਾ ਤੁਸੀਂ ਵੀ ਮਜਬੂਰ ਹੋ ਮੇਰਾ ਪਿੰਡ ਵੀ ਮਜਬੂਰ ਹੈ ਜਿੰਨੀ ਤੁਹਾਨੂੰ ਮਜਬੂਰੀ ਆ ਨਾ ਵੀ ਅਸੀਂ ਮਾਮਲਾ ਇਕੱਠਾ ਕਰ ਲਈਏ ਉਨੀ ਸਾਡੇ ਪਿੰਡ ਨੂੰ ਮਜਬੂਰੀ ਆ ਵੀ ਜੇ ਸਾਡੇ ਕੋਲ ਦਾਣੇ ਹੋਣ ਤਾਂ ਭਰੀਏ ਕਹਿੰਦਾ ਤੁਸੀਂ ਇੱਕ ਗੱਲ ਕਰੋ ਕਹਿੰਦਾ ਹਾਂ ਕਹਿੰਦਾ ਇੱਕ ਵਾਰ ਸਾਡੇ ਪਿੰਡ ਦਾ ਤੁਸੀਂ ਮਾਮਲਾ ਤਾਂ ਭਰੋ ਮੈਨੂੰ ਇੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਤੁਹਾਡੇ ਮੁਲਾਜ਼ਮ ਫਿਰ ਵਗ ਜਾਂਦੇ ਨੇ ਸਾਡੇ ਪਿੰਡ ਉਹਨੇ ਆਪੇ ਕਿਸੇ ਤੋਂ ਭਰਤਾ ਜਦੋਂ ਉਹਨੇ ਮਾਮਲਾ ਭਰਤਾ ਉਸੇ ਵਕਤ ਸ਼ਰਾਬੀ ਦੀ ਮੌਤ ਹੋ ਗਈ ਸ਼ਰਾਬੀ ਦੀ ਮੌਤ ਹੋਈ ਤੂੰ ਮੈਂ ਹੋ ਗਏ ਇਕੱਠੇ ਭਾਈ ਵੀ ਆਹ ਕੀ ਹੋ ਗਿਆ ਮਿੰਦ 'ਚ ਭਾਈ ਉਹਦੇ ਪਿੰਡ ਦਿਆਂ ਨੂੰ ਖਬਰ ਕੀਤੀ ਵੀ ਭਾਈ ਤੁਸੀਂ ਆਓ ਪਿੰਡ ਦੇ ਬਾਗੇ ਪਿੰਡ ਦੇ ਕਹਿੰਦੇ ਵੀ ਤੈਂ ਮਾਰਿਆ ਲੋਕਾਂ ਨੇ ਕਿ ਮੂੰਹ ਫੜ ਲੈਣੇ ਕਹਿੰਦਾ ਮਾਰਿਆ ਉਹ ਕਹਿੰਦਾ ਮਾਰਿਆ ਤਾਂ ਮੈਂ ਕਾਹਨੂੰ ਹੈ ਵੀ ਇਹਨੇ ਮੈਨੂੰ ਮਾਮਲਾ ਭਰਨ ਨੂੰ ਕਹਿਤਾ ਮੈਂ ਭਰ ਕੇ ਜਦੋਂ ਮਾਮਲਾ ਮੈਂ ਆਇਆ ਉਹਦੇ ਨੂੰ ਆਹ ਕੰਮ ਹੋ ਗਿਆ ਭਾਈ ਲੋਕ ਤੂੰ ਮੈਂ ਲੱਗ ਗਏ ਉਹ ਕਰਨ ਵੀ ਮਸਾਂ ਲੋਟਾਇਆ ਕੰਮ ਉਹ ਕਹਿੰਦਾ ਵੀ ਐਂ ਕਰੋ ਮੈਨੂੰ ਆਹ ਕੰਮ ਨਾ ਕਰੋ ਮੇਰੇ ਤੋਂ ਦਾਵੇ ਝੱਟਲੀ ਅੱਗੇ ਦਾਵੇ ਰਾਜਿਆਂ ਦੇ ਕਰਦੇ ਹੁੰਦੇ ਰਾਜਾ ਫੈਸਲਾ ਕਰਦਾ ਹੁੰਦਾ ਸੂਲੀ ਦਾ ਵੀ ਮੈਨੂੰ ਸੂਲੀ ਚੜ੍ਹਾ ਦੂਗਾ ਰਾਜਾ ਕਹਿੰਦਾ ਸਾਰੀ ਉਮਰ ਤੁਹਾਡਾ ਮਾਮਲਾ ਮੈਂ ਭਰੂੰਗਾ ਤੁਸੀਂ ਇਹ ਕੰਮ ਨਾ ਕਰੋ ਵੀ ਪਰ ਇਹਦੀ ਮਿੱਟੀ ਨੂੰ ਲੈ ਜਾਓ ਸੰਤੋਖ ਦਿਓ ਉਹਨਾਂ ਨੇ ਵੀ ਨਗਰ 'ਚ ਲਿਆ ਕੇ ਉਹਦੀ ਮਿੱਟੀ ਸੰਤੋਖ ਦੀ ਅਤੇ ਮਿੱਟੀ ਸੰਤੋਖੀ ਤਾਂ ਇੱਕ ਦਿਨ ਬਸ ਸਾਧ ਆਉਂਦਾ ਉਤਰਿਆ ਉਹਦੇ ਸਿਵੇ ਕੋਲ ਆ ਗਿਆ ਜਿੱਥੋਂ ਸੈਂਤਿਆ ਦੀ ਸ਼ਰਾਬੀ ਜਦੋਂ ਸੈਂਤਿਆ ਦੀ ਉੱਥੋਂ ਉਹਦੇ ਆ ਗਿਆ ਉਹਦੇ ਕੋਲ ਉਹਨੂੰ ਬੋਲਦਾ ਸਿਵੇ 'ਚੋਂ ਬੋਲਿਆ ਫਿਰ ਉਹ ਸਿਵਾ ਉਹਦਾ ਜਿਵੇਂ ਆਪਾਂ ਕਹਿੰਦੇ ਨਾ ਵੀ ਸਿਵਾ ਉੱਠ ਖੜਿਆ ਉਸ ਵਕਤ ਉੱਠਣ ਲੱਗਿਆ ਸਿਵਾ ਫਿਰ ਉਹ ਬੋਲਿਆ ਫਿਰ ਸਿਵੇ 'ਚੋਂ ਕਹਿੰਦਾ ਵੀ ਐਂ ਕਰ ਬਾਬਾ ਕਹਿੰਦਾ ਹਾਂ ਕਹਿੰਦਾ ਮੇਰੇ ਨਗਰ 'ਤੇ ਕਿਰਪਾ ਕਰ ਜਾ ਇੱਕ ਕਹਿੰਦਾ ਕੀ ਕਹਿੰਦਾ ਤੇਰੇ ਕੋਲ ਇੱਕ ਝੋਲੀ ਹੈ ਮੇਰੇ ਨਗਰ ਦੇ ਵਿਚਾਲੇ ਝਾੜ ਜਾ ਉਹ ਕਹਿੰਦਾ ਵੀ ਝਾੜ ਦਿੰਦਾ ਉਹ ਕੀ ਭਾਈ ਉਹਨੇ ਜਾ ਕੇ ਨਗਰ ਦੇ ਵਿਚਾਲਿਆਂ ਝੋਲੀ ਝਾੜਤੀ ਉਹਦੀ ਝੋਲੀ ਦੇ ਵਿੱਚ ਕੀ ਸੀਗਾ ਸਿਰਫ ਇੱਕ ਬੇਹੀ ਰੋਟੀ ਉਹਨੇ ਜਦੋਂ ਦੇਖਿਆ ਬੇਹੀ ਰੋਟੀ ਝਾੜਤੀ ਉਹਨੇ ਆਪ ਤੁਰ ਗਿਆ ਭਾਈ ਉੱਥੇ ਕੋਈ ਦਰਵੇਸ਼ੀ ਆ ਦਰਵੇਸ਼ ਆ ਗਿਆ ਕੁੱਤਾ ਨੂੰ ਕਹਿੰਦੇ ਨੇ ਦਰਵੇਸ਼ ਆਮ ਆਪਾਂ ਕੁੱਤਾ ਕਹਿੰਦੇ ਹੁਣ ਦਰਵੇਸ਼ ਵੱਜਦਾ ਇਹ ਜਦੋਂ ਦਰਵੇਸ਼ ਆ ਗਿਆ ਭਾਈ ਉਹਨੇ ਪ੍ਰਸ਼ਾਦਾ ਸੱਕ ਲਿਆ ਸੱਕ ਕੇ ਉਹਨੇ ਫਿਰ ਉੱਥੇ ਸ਼ੀਸ ਦੇ ਦਿੱਤੀ ਕਹਿੰਦਾ ਤੁਹਾਨੂੰ ਸ਼ਰਾਬੀ ਤੇਰੀ ਕਮਾਈ ਹੋਏ ਕਹਿੰਦਾ ਮੈਨੂੰ ਨਗਰ 'ਚੋਂ ਰੋਟੀ ਨਹੀਂ ਮਿਲੀ ਅੱਜ ਪਹਿਲੀ ਵਾਰ ਰੋਟੀ ਪਾਈ ਉਹਦੇ ਕਿਉਂਕਿ ਭਾਈ ਤਨ ਤਨ ਹੋਣ ਲੱਗ ਗਈ ਉਸੇ ਦੀ ਜਦੋਂ ਭਾਈ ਹੋਰ ਨੇ ਸੁਣੀਆਂ ਗੱਲਾਂ ਬਾਤਾਂ ਤੇਰੇ ਮੇਰੇ ਵਰਗਿਆਂ ਨੇ ਉਹਦਾ ਮੰਨ ਕੇ ਚੱਲ ਉਸ ਟਾਈਮ ਦੇ ਵਿੱਚ ਪਹਿਲਾਂ ਕਿਸੇ ਦਾ ਬੁੱਤ ਨਹੀਂ ਸੀਗਾ ਉਹ ਸ਼ਰਾਬੀ ਦਾ ਫਿਰ ਉੱਥੇ ਪਿੰਡ ਦੇ ਵਿੱਚ ਬੁੱਤ ਲੱਗਿਆ ਸ਼ਰਾਬੀ ਦੀ ਮਾਨਤਾ ਹੋਣ ਲੱਗ ਗਈ ਉਹ ਕਹਿੰਦਾ ਉਹ ਇਹ ਸਾਧ ਜਦੋਂ ਮੰਨ ਕੇ ਸਾਧ ਆਇਆ ਥੋੜ੍ਹੇ ਘਣੇ ਚਿਰ ਪਿੱਛੋਂ ਫੇਰੀ ਦੇਣ ਕਹਿੰਦਾ ਭਾਈ ਮੈਂ ਇੱਥੇ ਡੰਡਾ ਝੂੜੀ ਝਾੜ ਕੇ ਗਿਆ ਤੀ ਆਪਦੀ ਵੀ ਇੱਥੇ ਕੁਛ ਹੋਰ ਹੀ ਬਣਿਆ ਪਿਆ ਉਹ ਕਹਿੰਦੇ ਜੀ ਇਹ ਤਾਂ ਇੱਕ ਦਰਵੇਸ਼ ਬੋਲਿਆ ਤੀ ਮਨ ਅਸੀਂ ਤਾਂ ਦਰਵੇਸ਼ ਵਾਂਗਰ ਲੱਗ ਗਈ ਉਹ ਕਹਿੰਦਾ ਭਾਈ ਦਰਵੇਸ਼ ਤਾਂ ਸਹੀ ਬੋਲਿਆ ਤੀ ਪਰ ਮੈਂ ਝਾੜ ਗਿਆ ਸਾਰਾ ਕੁਛ ਕਹਿੰਦਾ ਲੈ ਹੁਣ ਇਹ ਪਿੰਡ ਦੇ ਵਿੱਚ ਮੈਨੂੰ ਰਹਿਣਾ ਪਊਗਾ ਭਾਈ ਮੇਰੀ ਝੁੰਬੀ ਪਾ ਦਿਓ ਜਿੱਥੇ ਮਰਜ਼ੀ ਪਾ ਦਿਓ ਤੁਹਾਡੇ ਨਗਰ 'ਚ ਉਹ ਭਾਈ ਪਿੰਡ ਦਿਆਂ ਨੇ ਪਾਤੀ ਕਹਿੰਦੇ ਵੀ ਇੱਥੇ ਪਾ ਲਾ ਬਾਬਾ ਝੁੰਬੀ ਚੰਗਾ ਕਹਿੰਦਾ ਪਾ ਲੈਂਦੇ ਭਾਈ ਜਦੋਂ ਗੜਾਵਾਰੀ ਹੁੰਦੀ ਤੀ ਉਹ ਨਗਰ ਦੇ ਵਿੱਚ ਗੜਾਵਾਰੀ ਹੁੰਦੀ ਨਹੀਂ ਸੀਗੀ ਹੋਰ ਕਿਤੇ ਮਰਜ਼ੀ ਹੋਈ ਜਾਂਦੀ ਕਿਉਂ ਉਹ ਜਿਹੜਾ ਸੰਤ ਸੀਗਾ ਉਹ ਆਪਦੀ ਝੋਲੀ ਚੋੜੀ ਕਰ ਲੈਂਦਾ ਜੇ ਕਿੰਨੀ ਬਦਲਵਾਈ ਕਿੰਨੀ ਗੜਾ ਕੰਕੜਾ ਡਿੱਗਦਾ ਤੀਲੇ ਵੇਲੇ ਉਹਨੇ ਜਦੋਂ ਝੋਲੀ ਐਂ ਕਰ ਲੈਂਦਾ ਗੜਾ ਨਹੀਂ ਦੀ ਪੈਂਦਾ ਉਹ ਪੁੱਛਣ ਲੱਗ ਗਏ ਸੰਗਤ ਹੋਰ ਕਹਿੰਦੇ ਬਾਬਾ ਇਹ ਕੀ ਗੱਲ ਆ ਕਹਿੰਦਾ ਭਾਈ ਇਹ ਮੇਰਾ ਕੁਛ ਨਹੀਂ ਤੁਹਾਡੇ ਪਿੰਡ ਦਾ ਜਿਹੜਾ ਸ਼ਰਾਬੀ ਕਹਿੰਦੇ ਹੁੰਦੇ ਨਾ ਸ਼ਰਾਬੀ ਇਹ ਸਾਰੀ ਦੇਣ ਉਹਦੀ ਹੈ ਕਹਿੰਦਾ ਕਿਉਂ ਕਹਿੰਦਾ ਉਹ ਇੱਕ ਵਕਤ ਇਕੱਲਾ ਦਾਰੂ ਦਾ ਵਧੀਆ ਮੰਗਦਾ ਸੀ ਪਰਮਾਤਮਾ ਤੋਂ ਉਹ ਲਾਜ ਨਹੀਂ ਉਹਨੇ ਮੰਗੀ ਦੁੱਧ ਨਹੀਂ ਉਹਨੇ ਮੰਗਿਆ
कोई विआह नहीं उन्हें मंगया, किसी ने होर नहीं कुछ मंगया, उन्हें कला आपका अधिया मंगता हूँ उत्तरी उन्होंने परमात्मा दिता जी जितों मर्जी रहा कहता जी वो कमाई है कहता है मेरा कुछ नहीं है।